ਉਰਫੀ ਮੇਰੀ ਕੱਲ ਦੀ ਸਿਮ ਨਹੀਂ ਲੱਭ ਰਹੀ। ਉਰਫੀ ਕੀ ਹਾਲ ਚਾਲ ਸੱਜਣੋ, ਬੇਲੀਓ ਮਿੱਤਰੋ, ਸਹੇਲੀਓ। ਅੱਜ ਅਸੀਂ ਵੇਖਣ ਜਾ ਰਹੇ ਹਾਂ ਮੀਆਂ ਖਲੀਫਾ ਪ੍ਰੋ ਦੀ ਅਨਬਾਕਸਿੰਗ। ਇਹ ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ ਜਿਹੜੀ ਗਾਂਢ 'ਚ ਵੜ ਕੇ ਦਿਮਾਗ ਤੱਕ ਕਬਜ਼ਾ ਕਰ ਸਕਦੀ ਹੈ। ਇਹਦਾ ਜਨਮ ਮੀਆਂ ਖਲੀਫਾ ਦੀ ਗਾਂਢ ਵਿੱਚ ਹੋਇਆ। ਇਹਦਾ ਨਾਮ ਉਰਫੀ ਜਾਵੇਦ ਹੈ। ਤੇ ਸੱਜਣੋ, ਕੱਲ ਮੇਰੀ ਘੜੀ ਗੁਆਚ ਗਈ। ਮੈਂ ਪੂਰੇ ਘਰ ਨੂੰ ਉਲਟ ਪੁਲਟ ਕਰ ਦਿੱਤਾ, ਪਰ ਉਹ ਘੜੀ ਮੈਨੂੰ ਨਹੀਂ ਲੱਭੀ। ਫਿਰ ਹੋਣਾ ਕੀ ਸੀ, ਕੁਝ ਦਿਨ ਬਾਅਦ ਮੈਨੂੰ ਮੇਰੇ ਦੋਸਤ ਮੋਦੀ ਦੀ ਕਾਲ ਆਈ ਕਿ ਤੇਰੀ ਘੜੀ ਤਾਂ ਵਾਇਰਲ ਹੋ ਗਈ ਹੈ। ਮੈਂ ਸੋਚੀ ਪੈ ਗਿਆ ਕਿ ਟਾਈਮ ਤਾਂ ਸਹੀ ਦੱਸਦੀ ਨਹੀਂ, ਪਰ ਵਾਇਰਲ ਕਿੰਜ ਹੋ ਗਈ ਹੈ। ਫਿਰ ਹੋਣਾ ਕੀ ਸੀ, ਉਰਫੀ ਦੀ ਗਾਂਢ ਤੇ ਚਿਪਕ ਕੇ ਮਜ਼ੇ ਲੈ ਰਹੀ ਸੀ। ਇਸ ਬਿਮਾਰੀ ਦੇ ਹੱਥ ਕੋਈ ਵੀ ਚੀਜ਼ ਆ ਜਾਏ, ਜੁੱਤੀ, ਬਕਸੂਆ, ਕੇਸਟ ਦੀ ਰੀਲ, ਟੀਨ ਦੀ ਹੁੱਕ, ਉਹਦਾ ਐਡਰੈਸ ਤਿਆਰ ਕਰਕੇ ਗਾਂਢ ਤੇ ਚਿਪਕਾ ਲੈਂਦੀ ਏ। ਇਸ ਤੋਂ ਆਪਣੇ ਹਥਿਆਰਾਂ ਤੇ ਹੱਥ ਰੱਖ ਲਓ। ਜੇ ਇਹਦੇ ਹੱਥ ਲੱਗ ਗਏ ਤੇ ਇਹਨੇ ਉਹਨਾਂ ਦਾ ਵੀ ਗਾਂਢ ਤੇ ਚਿਪਕਾ ਕੇ ਐਡਰੈਸ ਤਿਆਰ ਕਰ ਲੈਣਾ। रहा नहीं जाता, तड़प ही ऐसी